बहुत लंबी स्टोरी है, शॉर्ट च दसूंगा भी मेरी फ्लाइट ते मैनू बोर्ड नहीं करन दिता गया। हैलो एवरीवन, होर की हाल चाल जी सारिआं दा। उम्मीद करदा सारे वधिया होंगे। तो सब तो एक तो बार फिर तो स्वागत है जी अपने चैनल पर। तो जिवें वीडियो के टाइटल तो थोनू पता चले गया होगा भी असी जा रहे हैं फिर इंडिया। तो मैं वैसे तो मैं लास्ट ईयर इंडिया गया सीगा, बट मैं हुण वैसे तो मैं लास्ट ईयर ही इंडिया गया सीगा, पर हुण मैं ज़्यादा टाइम लई जा रहा। सो रियली एक्साइटिड। तो सवेर के बाद चो कहने 7:30 अज हैगा हैप्पी न्यू ईयर ऑलसो। तो 1 जनवरी अज तो नवे साल की एक नवे वे ना शुरुआत करते हैं। तो सवेर के बाद चो कहने 7:30 तो मेरी फ्लाइट हैगी है पहला कलोना टू वैनकूवर 10 बजे। मेरे लगेज वगैरह रेडी ने, तो हुण आपां चलते हैं अंगद कोल। तो अंगद ने मैनू एयरपोर्ट ड्रॉप करना, तो उस तो बाद फिर आपां चलते हैं इंडिया। तो बहुत ही एक्साइटिंग ब्लॉग होने वाला, घरदिआं दा रिएक्शन देखदे हां। तो इस लास्ट ईयर तो लास्ट टाइम सीगा मेरा सरप्राइज विजिट, तो इस बार मैं पूरा दस गया ना घरदिआं नूं पता भी हाँ मैं आ रहा। तो सो लेट्स चैक इट आउट किवें दी जर्नी रहिंदी है। रख वे बैग, लो भी अंकल पहुंच चुके हैं। सानू शर्मा तो ऐ रहा जिवें ठंड है, जो घट है। लो भी अंकल पहुंच चुके हैं सानू एयरपोर्ट छड्डन लई। ते बहुत फटाफट हुण टैची विच रख के लैट्स गो। सो मेरी फ्लाइट हैगी है पहला कलोना टू वैनकूवर, तो वैनकूवर टू होंगकोंग, तो होंगकोंग टू दिल्ली। तो हुण प्रॉब्लम रीसेंटली यह चल रही है भी होंगकोंग च कोविड बहुत फैल रहा, तो करके है ना मे बी मैनू शायद थोड़ी प्रॉब्लम आए, बट सो फार आई थिंक ठीक ही होना चाहिए। बाकी चलो देखते हैं। तो कलोना तो फ्लाइट्स काफ़ी डिले, तो काफ़ी कैंसल हो रही सीगियां, बट राइट नाउ मैं ऑनलाइन चैक कर रहा सीगा भी सारी फ्लाइट्स ऑन टाइम ने। सो लकीली अपनी भी टाइम तो होवे, बट लेट्स सी। राइट ब्रो, तो रात फिर न्यू ईयर की पार्टी वूटी करके फिर ऐसा नींद ही चढ़िया हुई ने, मैं तो फ्लाइट से सोऊंगा। तो थैंक्स यार अंकद का, हमेशा सानू एयरपोर्ट मैनू क्या सारे नू एयरपोर्ट वाली फैसिलिटी प्रोवाइड करन दी, ते ये बनते हैं थोड़े जे। लो भी पहुंच चुके हैं कलोना एयरपोर्ट, तो हुण चलते हैं डिपार्चर्स ते। वैसे तो अज है जनवरी 1, पर मौसम तो भी सही है अज, मतलब इन्नी ठंड नहीं हैगी। नहीं तो गया ही 1-2 वीक पहला बहुत ज़्यादा स्नो पै रही थी, तो बहुत सारी फ्लाइटा कैंसल हो रही थी। सो लकी मी। हाँ जी, सो अपनी कलोना तो बोर्डिंग हो चुकी है हुण, तो बस असी हुण थोड़ी देर चाह चू पी के तो फिर अंगद नूं रवाना करके असी निकलते हैं फिर वैनकूवर लई। तो मेरी बोर्डिंग स्टार्ट है 9:25 ते, हुण आपां जांदी वार दा जम्मू पी लिए। ओ भी फिर सवेर की चाह नाल ट्रिप की शुरुआत करते हैं। चीयर्स ब्रो, साला चीयर दे देना करना होगा। सी यू सून, इंजॉय योर शिफ्ट्स, ध्यान रखी काम कर दा। लो भी अपनी बोर्डिंग हो चुकी है शुरू, तो वेट आई अपनी बैग चेक टू वैनकूवर। अपनी हुण बोर्डिंग हो चुकी है, तो अज अपनी किस्मत बहुत वधिया, तो आपां नूं विंडो सीट मिली है, तो व्यू चेक करो। नो भी हुण असीं पहुंच चुके हैं वैनकूवर एयरपोर्ट, तो इत्थों मेरी कनैक्टिंग फ्लाइट है होंगकोंग की। सो फटाफट पहला तो उसकी बोर्डिंग कर लेते हैं, तो फिर मैं अगे की रिपोर्ट तुम्हें बाद च दिंदा। 2000 years later। हाँ जी, सो शाम के बाद चुके हैं 6, तो मैं अजे वैनकूवर हाँ। तो बहुत लंबी स्टोरी है, शॉर्ट च दसूँगा भी मेरी फ्लाइट तो मैनू बोर्ड नहीं करन दिता गया। सो बेसिकली जो मैं कलोना तो निकलिया सीगा, उस तो 1 दिन पहला गवर्नमेंट की एक हैडलाइन आती है भी
ਤੁਹਾਨੂੰ ਕੋਵਿਡ ਟੈਸਟ ਨਾ ਜ਼ਰੂਰੀ ਹੈ ਬਟ ਅਨਫੋਰਚੁਨੇਟਲੀ ਨਿਊ ਈਅਰ ਕਰਕੇ ਹੈ ਨਾ ਅਤੇ ਕੁਛ ਵੀ ਸਿਨੈਰੀਓ ਇੱਦਾਂ ਦਾ ਬਣਿਆ ਕਿ ਮੈਂ ਆਪਣਾ ਕੋਵਿਡ ਟੈਸਟ ਨਹੀਂ ਕਰਾ ਪਾਇਆ ਕਲੋਨਾ ਅਤੇ ਐਕਚੁਅਲ 'ਚ ਕਲੋਨਾ 'ਚ ਟੈਸਟਿੰਗ ਉਸ ਟਾਈਮ ਹੋ ਵੀ ਨਹੀਂ ਰਹੀ ਸੀਗੀ ਇਟਸ ਹਾਰਡ ਟੂ ਐਕਸਪਲੇਨ ਹੁਣ ਮੈਂ ਨਿਊ ਈਅਰ ਕਰਕੇ ਹੈ ਨਾ ਮੈਂ ਬਹੁਤ ਟਰਾਈ ਕੀਤਾ ਮੈਂ ਚਲੋ ਮੈਂ ਟੈਸਟ ਕਰਾ ਲਵਾਂ ਬਟ ਮੈਂ ਟੈਸਟ ਨਹੀਂ ਕਰਾ ਪਾਇਆ ਅਤੇ ਮੈਂ ਇੱਥੇ ਆਇਆ ਅਤੇ ਕਹਿੰਦੇ ਵੀ ਕੋਵਿਡ ਦੇ ਟੈਸਟ ਤੋਂ ਬਿਨਾਂ ਤੁਹਾਡੀ ਬੋਰਡਿੰਗ ਨਹੀਂ ਹੋਣੀ ਅਤੇ ਮੈਂ ਇਹਨਾਂ ਨੂੰ ਕਿਹਾ ਕਿ ਹੈ ਨਾ ਮੈਂ ਹੁਣ ਟਰਾਈ ਕਰ ਲੈਂਦਾ ਜੇ ਹੁਣ ਮੈਨੂੰ ਟੈਸਟ ਹੋ ਜਾਵੇ ਛੇਤੀ ਕਹਿੰਦੇ ਨਹੀਂ ਵੀ ਹੁਣ ਬਹੁਤ ਘੱਟ ਟਾਈਮ ਰਹਿ ਗਿਆ ਸੋ ਫਿਰ ਸਲਿਊਸ਼ਨ ਇਹਦਾ ਇਹ ਨਿਕਲਿਆ ਵੀ ਮੇਰੀ ਹੁਣ ਫਲਾਈਟ ਹੈਗੀ ਹੈ 3 ਜਨਵਰੀ ਨੂੰ ਉਹ ਰੀਸ਼ਕੈਡਿਊਲ ਕੀਤੀ ਆ ਜਿਹਦਾ ਪੇਮੈਂਟ ਵੀ ਮੈਨੂੰ ਹੀ ਕਰਨੀ ਪਈ ਸੋ ਸੈਡ ਮੂਮੈਂਟ ਹੈ ਵਧੀਆ ਨਹੀਂ ਲੱਗ ਰਿਹਾ ਕਿ ਘਰ ਜਾਣ ਦੀ ਹੈ ਨਾ ਇੰਨੀ ਐਕਸਾਈਟਮੈਂਟ ਸੀਗੀ ਥੋੜ੍ਹਾ ਜਿਹਾ ਹੁਣ ਬੜਾ ਲੋਹ ਜਿਹਾ ਫੀਲ ਹੋ ਰਿਹਾ ਬਟ ਐਨੀਵੇਜ਼ ਹੁਣ ਕੀ ਕਰ ਸਕਦੇ ਹੈ ਨਾ ਹੁਣ ਮੈਂ ਵੀ ਕੀ ਕਹਾਂ ਮੇਰੀ ਗਲਤੀ ਵੀ ਨਹੀਂ ਹੈ ਅਤੇ ਇਹਨਾਂ ਦੀ ਵੀ ਚਲੋ ਗਲਤੀ ਨਹੀਂ ਹੈ ਬਟ ਐਨੀਵੇਜ਼ ਸਫ਼ਰ ਮੈਨੂੰ ਕਰਨਾ ਪੈ ਰਿਹਾ ਨਾ ਉਹ ਲਾਈਕ ਮੇਰੀ ਫਲਾਈਟ ਫਸਟ ਨੂੰ ਸੀਗੀ ਅਤੇ ਮੇਰੇ ਕੋਲ ਬਹੁਤ ਘੱਟ ਟਾਈਮ ਸੀਗਾ ਹੈ ਨਾ ਜਦੋਂ ਦੀ ਮੈਂਡੇਟ ਆਈ ਹੈ ਅਤੇ ਆਈ ਡੋਂਟ ਨੋ ਕਈ ਕੰਪਨੀਸ 72 ਆਵਰਸ ਲਗਾ ਦਿੰਦੀਆਂ ਨੇ ਤੁਹਾਡੇ ਟੈਸਟ ਦਾ ਰਿਜ਼ਲਟ ਦੇਣ ਨੂੰ ਨਾ ਸੋ ਆਈ ਡੋਂਟ ਨੋ ਮੇ ਬੀ ਯੂ ਕੈਨ ਬਲੇਮ ਮੀ ਔਰ ਆਈ ਡੋਂਟ ਨੋ ਬਟ ਐਨੀਵੇਜ਼ ਅਤੇ ਹੁਣ ਆਪਾਂ ਵੈਨਕੂਵਰ 'ਚ ਹਾਂ ਅਤੇ ਮੈਂ ਆਪਣੇ ਹੁਣੇ ਇੱਕ ਫਰੈਂਡ ਨੂੰ ਕਾਲ ਕੀਤੀ ਹੈ ਸੋ ਮੈਂ ਉਹਦੇ ਨਾਲ ਸਟੇਅ ਕਰੂੰਗਾ ਹੁਣ 2 ਕੁ ਦਿਨ ਅਤੇ 3 ਤਰੀਕ ਨੂੰ ਹੁਣ ਮੇਰਾ ਫਲਾਈਟ ਹੈ ਅਤੇ ਥੋੜ੍ਹਾ ਜਿਹਾ ਹੁਣ ਲੋਹੀ ਹੈ ਕੰਮ ਬਟ ਘਰ ਮੈਂ ਦੱਸਿਆ ਨਾ ਕਰਦੇ ਵੀ ਚਲੋ ਹੁੰਦਾ ਹੀ ਹੈ ਬਟ ਐਨੀਵੇਜ਼ ਇੰਡੀਆ ਤਾਂ ਆਪਾਂ ਜਾ ਕੇ ਰਹੋਗੇ ਅਤੇ ਹੁਣ 3 ਜਨਵਰੀ ਨੂੰ ਮੇਰੀ ਫਲਾਈਟ ਹੈ ਸੇਮ ਫਲਾਈਟ ਹੈ ਸੇਮ ਟਾਈਮ 'ਤੇ ਬਸ ਹੁਣ ਮੈਨੂੰ ਕੱਲ੍ਹ ਨੂੰ ਕੋਵਿਡ ਟੈਸਟ ਕਰਾਉਣਾ ਹੈ ਅਤੇ ਮੈਂ ਉਹ ਵੀ ਵਲੋਗ 'ਚ ਨਾ ਦੱਸ ਦੂੰਗਾ ਵੀ ਕਿਆ ਸਿਸਟਮ ਹੈ ਬਟ ਰਾਈਟ ਨਾ ਥੋੜ੍ਹਾ ਜਿਹਾ ਬੈਡ ਫੀਲ ਹੋ ਰਿਹਾ ਅਤੇ ਜਿਹੜਾ ਵੀ ਹੈ ਨਾ ਉਹ ਨੀਚੇ ਮੈਂ ਕੰਟਰੀਜ਼ ਮੈਨਸ਼ਨ ਕਰ ਦੂੰਗਾ ਜਿਹੜਾ ਵੀ ਇਹ ਕੰਟਰੀਜ਼ 'ਚੋਂ ਆ ਰਿਹਾ ਕੋਵਿਡ ਟੈਸਟ ਕਰਾ ਲਓ ਯਾਰ ਮੇਰੇ ਵਾਂਗੂ ਗਲਤੀ ਨਾ ਕਰਿਓ ਅਤੇ ਹਾਲਾਂਕਿ ਮੇਰੀ ਵੀ ਗਲਤੀ ਮੈਂ ਦੱਸਿਆ ਵੀ ਹੈ ਨਾ ਮੈਂ ਐਕਸਪਲੇਨ ਨਹੀਂ ਕਰ ਸਕਦਾ ਕਿਉਂਕਿ ਮੈਂ ਕਲੋਨਾ ਤੋਂ ਹੈ ਨਾ ਛੋਟੇ ਸ਼ਹਿਰ ਤੋਂ ਇੱਥੇ ਆਉਣਾ ਸੀਗਾ ਅਤੇ ਇੱਥੇ ਮੇਰੀ ਚੈਕਿੰਗ ਹੋਈ ਹੈ ਕਲੋਨਾ ਮੇਰੀ ਚੈਕਿੰਗ ਵੀ ਨਹੀਂ ਹੋਈ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਮੈਨੂੰ ਕਲੋਨਾ ਹੀ ਰੋਕ ਦੇਣਾ ਚਾਹੀਦਾ ਸੀਗਾ ਵੀ ਨਹੀਂ ਕੋਵਿਡ ਦੇ ਟੈਸਟ ਤੋਂ ਬਿਨਾਂ ਤੁਸੀਂ ਜਾ ਨਹੀਂ ਸਕਦੇ ਬਟ ਐਨੀਵੇਜ਼ ਮੈਂ ਕੁਝ ਜ਼ਿਆਦਾ ਹੋਰ ਕਹਿਣਾ ਨਹੀਂ ਚਾਹੁੰਦਾ ਹੈਲੋ ਐਵਰੀਵਨ ਅਤੇ ਅੱਜ ਹੈਗੀ ਹੈ 2 ਜਨਵਰੀ ਅਤੇ ਮੈਂ ਹਜੇ ਵੀ ਵੈਨਕੂਵਰ 'ਚ ਸਟੱਕ ਹਾਂ ਮੈਂ ਆਪਣੇ ਫਰੈਂਡ ਦੇ ਘਰ ਹਾਂ ਜੇ ਮੇਰੀ ਆਲਾ ਲਗੇਜ ਵਗੈਰਾ ਵੀ ਹਜੇ ਇੱਥੇ ਪਏ ਨੇ ਬਟ ਮੇਰਾ ਸਵੇਰੇ ਕੋਵਿਡ ਟੈਸਟ ਹੋ ਗਿਆ ਹੈ ਅਤੇ ਮੈਂ ਉਹਦੀ ਹਜੇ ਰਿਪੋਰਟਸ ਦੀ ਵੇਟ ਕਰ ਰਿਹਾ ਅਤੇ ਕੱਲ੍ਹ ਨੂੰ ਮੇਰੀ ਫਲਾਈਟ ਹੈ ਹੋਪ ਸੋ ਮੇਰਾ ਕੋਵਿਡ ਟੈਸਟ ਨਾ ਨੈਗੇਟਿਵ ਆਉਂਦਾ ਅਤੇ ਮੈਂ ਆਪਣੀ ਫਲਾਈਟ ਹੈ ਨਾ ਚੜ੍ਹ ਸਕਾਂ ਕੱਲ੍ਹ ਦੀ ਕਿਉਂਕਿ ਮੈਂ ਆਲਰੇਡੀ 2 ਦਿਨ ਲੇਟ ਹਾਂ ਸੋ ਮੇਰਾ ਮੈਸੇਜ ਸਾਰਿਆਂ ਨੂੰ ਇਹੀ ਸੀਗਾ ਵੀ ਜਿਹੜੇ ਵੀ ਹੈ ਨਾ ਤੁਸੀਂ ਫੋਰਨ ਕੰਟਰੀਜ਼ 'ਚੋਂ ਆ ਰਹੇ ਹੋ ਡਜ਼ਨਟ ਮੈਟਰ ਤੁਹਾਡੀ ਕਨੈਕਟਿੰਗ ਫਲਾਈਟ ਆ ਜਾਂ ਤੁਸੀਂ ਉਹਨਾਂ ਕੰਟਰੀਜ਼ 'ਚ ਆ ਰਹੇ ਹੋ ਪਲੀਜ਼ ਆਪਣਾ ਕੋਵਿਡ ਟੈਸਟ ਕਰਾ ਕੇ ਆਓ ਮੇਰੇ ਕੋਲ ਟਾਈਮ ਨਹੀਂ ਸੀਗਾ ਅਤੇ ਮੇਰੇ ਕੋਲ ਹੈ ਨਾ ਓਪਰਚੁਨਿਟੀ ਨਹੀਂ ਸੀਗੀ ਕਿਉਂਕਿ ਮੈਂ ਕਲੋਨਾ ਤੋਂ ਆਇਆ ਬਟ ਤੁਸੀਂ ਹੈ ਨਾ ਐਵਰੀ ਪੋਸੀਬਲ ਵੇ 'ਚ ਆਪਣਾ ਕੋਵਿਡ ਟੈਸਟ ਕਰਾ ਕੇ ਆਓ ਨਹੀਂ ਤਾਂ ਮੇਰੇ ਵਾਂਗ ਸਟੱਕ ਹੋ ਜੂੰਗੇ ਬਟ ਐਨੀਵੇਜ਼ ਅਤੇ ਹੁਣ ਮੈਂ ਆਪਣੇ ਇੱਕ ਫਰੈਂਡ ਦਿਲਜੋਤ ਨੂੰ ਕਾਲ ਕੀਤੀ ਜੋ ਮੇਰੇ ਨਾਲ ਕਲੋਨਾ ਹੀ ਸੀਗਾ ਅਤੇ ਉਹ ਇੱਥੇ ਹੀ ਰਹਿੰਦਾ ਅਤੇ ਹੁਣ ਉਹ ਆ ਰਿਹਾ ਅਤੇ ਉਹਦੇ ਨਾਲ ਥੋੜ੍ਹਾ ਚੱਲਦੇ ਹਾਂ ਨਾ ਅਤੇ ਸਵੇਰੇ ਦਾ ਮੈਂ ਸੁੱਤਾ ਪਿਆ ਜਸਟ ਥੋੜ੍ਹਾ ਹੈ ਨਾ ਮੂਡ ਖਰਾਬ ਹੋ ਜਾਂਦਾ ਬੰਦੇ ਦਾ ਬਟ ਐਨੀਵੇਜ਼ ਕੋਈ ਨਹੀਂ ਇਟ ਇਜ਼ ਵਾਟ ਇਟ ਇਜ਼ ਅਤੇ ਇੰਡੀਆ ਤਾਂ ਆਪਾਂ ਜਾ ਕੇ ਰਹਾਂਗੇ ਅਤੇ ਪਿੱਛੇ ਬੈਕਗਰਾਊਂਡ ਨੋਇਸ ਬਹੁਤ ਹੈ ਬਟ ਐਨੀਵੇਜ਼ ਅਤੇ ਹੁਣ ਆਪਾਂ ਚੱਲਦੇ ਹਾਂ ਦਿਲਜੋਤ ਦੀ ਵੇਟ ਕਰ ਰਹੇ ਹਾਂ ਬਸ ਮੈਂ ਅਤੇ ਫਿਰ ਥੋੜ੍ਹਾ ਬਹੁਤ ਹੈ ਨਾ ਚਿੱਲ ਕਰਦੇ ਹਾਂ ਅਤੇ ਜਾਂ ਪਲੀਜ਼ ਇਹ ਵੀਡੀਓ ਨੂੰ ਹੈ ਨਾ ਪੋਜ਼ੀਟਿਵ ਵੇ 'ਚ ਲਿਓ ਮੇਰਾ ਇੱਕ ਮੈਸੇਜ ਹੈ ਸਾਰਿਆਂ ਨੂੰ ਹੈ ਨਾ ਵੀ ਮੇਰਾ ਟ੍ਰਿਪ ਕਿਉਂਕਿ ਮੈਨੂੰ ਬਿਲਕੁਲ ਐਕਸਪੈਕਟ ਹੀ ਨਹੀਂ ਸੀਗਾ ਵੀ ਹੈ ਨਾ ਵੀ ਇੱਦਾਂ ਮੈਨੂੰ ਸਟੋਪ ਕੀਤਾ ਜਾਊਗਾ ਬਟ ਆਲਦੋ ਸਾਰੇ ਹੈ ਨਾ ਪਾਈ ਜਾਂਦੇ ਨੇ ਵੀ ਨਹੀਂ ਯਾਰ ਕੋ ਇੰਡੀਆ ਕੋਈ ਨਹੀਂ ਪੁੱਛਦਾ ਇੱਦਾਂ ਨਾ ਪਰ ਨਹੀਂ ਯੂ ਸ਼ੁੱਡ ਫੋਲੋ ਦਾ ਰੂਲਸ ਐਂਡ ਉੱਦਾਂ ਹੀ ਆਓ ਲੋ ਵੀ ਦਿਲਜੋਤ ਨੂੰ ਆਪਾਂ ਹੁਣ ਮਤਲਬ ਦਿਲਜੋਤ ਨੇ ਮੈਨੂੰ ਚੱਕ ਲਿਆ ਅਤੇ ਕਲੋਨਾ ਤਾਂ ਦਿਲਜੋਤ ਨੂੰ ਬੜਾ ਮੈਂ ਕਹਿ ਕੇ ਨਿਕਲਿਆ ਜੀ ਮਿਲਦੇ ਹਾਂ ਵੀ ਇੰਡੀਆ ਫਿਰ ਐਂ ਨਹੀਂ ਪਤਾ ਸੀ ਚਲੋ ਕੋਈ ਨਹੀਂ ਕਿਸਮਤ ਜੈਸੀ ਅਤੇ ਦਿਲਜੋਤ ਦਾ ਹੀ ਬੈਗ ਹੁਣ ਰੈਡੀ ਨੇ ਪਰਸੋਂ ਲਈ ਅਤੇ ਮੇਰੇ ਕੱਲ੍ਹ ਲਈ ਰੈਡੀ ਹੈ ਜੀ ਮੇਰੀ ਰਿਜ਼ਲਟ ਆ ਗਿਆ ਨੈਗੇਟਿਵ ਤੇਰੀ ਫਲਾਈਟ ਕਿੱਥੋਂ ਦੀ ਹੈ ਬਰੋ ਮਤਲਬ ਕਨੈਕਟਿੰਗ ਇਸਤਾਨਬੁਲ ਪਤਾ ਨਹੀਂ ਕਿੱਥੇ ਨਹੀਂ ਸਾਊਥ ਕੋਰੀਆ ਸਾਊਥ ਕੋਰੀਆ ਸਾਊਥ ਕੋਰੀਆ ਅਤੇ ਦਿਲਜੋਤ ਦੀ ਫਲਾਈਟ ਹੈਗੀ ਕਨੈਕਟਿੰਗ ਸਾਊਥ ਕੋਰੀਆ ਤੋਂ ਇਹਨੂੰ ਵੀ ਕੋਵਿਡ ਟੈਸਟ ਕਰਾਉਣਾ ਪੈਣਾ ਸੋ ਪਹਿਲਾਂ ਤਾਂ ਇਹਨੂੰ ਪਤਾ ਨਹੀਂ ਸੀ ਵੀ ਮੇਰੇ ਫੇਲੀਅਰ ਤੋਂ ਹੀ ਇਹਨਾਂ ਨੂੰ ਪਤਾ ਚੱਲਿਆ ਅਤੇ ਬਾ ਹੁਣ ਕੱਲ੍ਹ ਇਹਨੇ ਕੋਵਿਡ ਟੈਸਟ ਕਰਾ ਲੈਣਾ ਅਤੇ ਮੈਨੂੰ ਏਅਰਪੋਰਟ ਡਰੋਪ ਕਰ ਦੂੰਗਾ ਅਤੇ ਹੁਣ ਆਪਾਂ ਕੁਛ ਖਾਂਦੇ ਪੀਂਦੇ ਮੈਡਮ
हाँ जी, सो नैक्सट अपडेट यह है भी मेरा कोविड टैसट हो चुका है तो रिपोर्ट लकली नैगेटिव आ चुकी है तो मैं एयर सुविधा का फॉर्म भी भर लिया है तो है ना वो भी सारा कुछ ओके हो चुका है। सो एयर सुविधा के फॉर्म से बेसिकली तुम्हें डैक्लरेशन करनी है भी मैं इतने इतों आ रहा तो आह मेरा कोविड रिपोर्ट है तो आई एम गुड टू गो राइड। तो हूँ आई थिंक सारा कुछ ओके है तो मेरी फ्लाइट हूँ कल दी है तो कल 1 बजे तो बस हूँ मैं टेस्ट करदा तो आई थिंक कल फिर हूँ कल कैनेडा टू इंडिया करते हैं। पहले तो वैसे ये ब्लॉग कैनेडा टू इंडिया होना चाहिए सीगा बट चलो कोई नहीं थिंग्स हैपन। मिलते हैं फिर कल तो उम्मीद करना सानू ब्लॉग वधिया लगे आऊँगा तो मिलते हैं फिर कल कैनेडा टू इंडिया के ब्लॉग 'च।